ਗੱਡੀ ਵਾਲਾ ਜੀ ਉਹਨਾਂ ਨੂੰ ਪੁੱਛੋ ਥੋੜੇ ਘਰੇ ਮਾਰ ਪਿਆ। ਨਾਭਾ ਦੀ ਸਬ ਤਹਿਸੀਲ ਪਾਂਸੋ ਵਿਖੇ ਅੰਮ੍ਰਿਤਧਾਰੀ ਗੁਰਸਿੱਖ ਰਸ਼ਵਿੰਦਰ ਸਿੰਘ ਦਾ ਕਹਿਣਾ ਹੈ ਕਿ ਸ਼ਰਾਬ ਦੇ ਠੇਕੇਦਾਰਾਂ ਤੇ ਕਰਿੰਦਿਆਂ ਵੱਲੋਂ ਉਸ ਦੇ ਘਰ ਅੰਦਰ ਜ਼ਬਰਦਸਤੀ ਵੜ ਕੇ ਸ਼ਰਾਬ ਦੀਆਂ ਪੇਟੀਆਂ ਰੱਖ ਦਿੱਤੀਆਂ ਗਈਆਂ ਅਤੇ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਹੱਥ ਵਿੱਚ ਜ਼ਬਰਦਸਤੀ ਸ਼ਰਾਬ ਦੀਆਂ ਬੋਤਲਾਂ ਫੜਾ ਕੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਗੱਡੀ ਵਾਲਾ ਜੀ ਉਹਨਾਂ ਨੂੰ ਪੁੱਛੋ ਥੋੜੇ ਘਰੇ ਸਮਾਨ ਪਿਆ ਥੋੜੇ ਘਰੇ ਸਮਾਨ ਪਿਆ ਰਸ਼ਵਿੰਦਰ ਮੁਤਾਬਕ ਪਿਛਲੇ ਦਿਨੀ ਪੀੜਤ ਰਸ਼ਵਿੰਦਰ ਕੋਲੋਂ ਉਸਦਾ ਭਰਾ ਤੇ ਭਰਾ ਦਾ ਕਰੀਬੀ ਦੋਸਤ ਉਸਦੀ ਸਵਿਫਟ ਡਿਜ਼ਾਇਰ ਗੱਡੀ ਮੰਗ ਕੇ ਲੈ ਗਏ ਸੀ ਅਤੇ ਬਾਅਦ ਵਿੱਚ ਇਸ ਕਾਰ ਵਿੱਚ ਸ਼ਰਾਬ ਦੀਆਂ ਪੇਟੀਆਂ ਸਮੇਤ ਪੁਲਿਸ ਨੇ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਦੋ ਮੌਕੇ ਤੋਂ ਭੱਜਣ ਵਿੱਚ ਸਫਲ ਹੋ ਗਏ ਸਨ। ਫਿਲਹਾਲ ਰਸ਼ਵਿੰਦਰ ਸਿੰਘ ਆਪਣੇ ਆਪ ਨੂੰ ਨਿਰਦੋਸ਼ ਦੱਸ ਰਿਹਾ ਹੈ ਅਤੇ ਆਪਣੇ ਨਾਲ ਹੋਏ ਇਸ ਤਸ਼ੱਦਦ ਲਈ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ। ਐਤਵਾਰ ਦਾ ਦਿਨ ਸੀਗਾ, ਅਸੀਂ ਭਾਅ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ। ਜਾਣ ਤੋਂ ਪਹਿਲਾਂ ਮੇਰੇ ਕੋਲ ਇੱਕ ਮੇਰਾ ਦੋਸਤ ਮੇਰੀ ਗੱਡੀ ਲੈ ਗਿਆ ਮੰਗ ਕੇ। ਗੱਡੀ ਲੈ ਗਿਆ ਤਾਂ ਜਦੋਂ ਅਸੀਂ ਵਾਪਸ ਆਏ, ਮੈਂ ਦੂਸਰੀ ਗੱਡੀ ਦੇ ਵਿੱਚ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ ਵਿਦ ਫੈਮਿਲੀ ਜੀ, ਸਾਰਾ ਪਰਿਵਾਰ। ਜਦੋਂ ਅਸੀਂ ਵਾਪਸ ਆ ਕੇ ਘਰ ਆਏ ਤਾਂ ਘਰ ਦੇ ਅੱਗੇ ਕੁਛ ਬੰਦੇ ਖੜ੍ਹੇ ਸੀਗੇ, 20-25 ਬੰਦੇ ਖੜ੍ਹੇ ਸੀ। ਮੈਂ ਪੁੱਛਿਆ ਵੀ ਕੀ ਗੱਲ ਹੈ। ਉਹਨਾਂ ਨੇ ਪੇਟੀਆਂ ਪਾੜੀਆਂ ਬਾਹਰੋਂ ਲਿਆ ਕੇ ਆਪਦੀ ਗੱਡੀ 'ਚੋਂ ਕੁਛ ਪੇਟੀਆਂ ਹੋਰ ਰੱਖ ਕੇ ਨਾਲ, ਅਤੇ ਮੇਰੇ ਹੱਥ ਵਿੱਚ ਧੱਕੇ ਨਾਲ ਬੋਤਲ ਫੜਾਈ। ਜਦੋਂ ਮੈਂ ਨਾ ਫੜਨ ਲੱਗਿਆ ਤਾਂ ਉਹਨਾਂ ਨੇ ਜੀ ਮੇਰੇ ਡਾਂਗਾਂ ਮਾਰੀਆਂ, ਅਤੇ ਸਿਵਲ ਦੇ ਵਿੱਚ ਬੰਦੇ ਸੀਗੇ ਜੀ, ਅਤੇ ਉਹ ਕੁੱਟਮਾਰ ਕਰਕੇ ਮੈਨੂੰ ਧੱਕੇ ਨਾਲ ਉਹਨਾਂ ਨੇ ਜੀ ਹੱਥ 'ਚ ਫੜਾ ਕੇ ਮੇਰੀ ਵੀਡੀਓ ਬਣਾ ਲਈ। ਅਤੇ ਉਹ ਤੋਂ ਬਾਅਦ ਵੀਡੀਓ ਬਣਾ ਕੇ ਜੀ ਹੁਣ ਉਹਨਾਂ ਨੇ 3-4 ਦਿਨਾਂ ਤੋਂ ਬਾਅਦ ਮੈਨੂੰ ਪਤਾ ਲੱਗਿਆ, ਮੈਂ ਕਨਫਿਊਜ਼ ਰਿਹਾ। 3-4 ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਹੁਣ ਉਹ ਵੀਡੀਓ ਵਾਇਰਲ ਕਰ ਦਿੱਤੀ ਹੈ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਜੀ। ਗੁਰਸਿੱਖੀ ਤੌਰ 'ਤੇ ਮੇਰੀ ਬਹੁਤ ਜ਼ਿਆਦਾ ਬਦਨਾਮੀ ਹੈ, ਗੁਰਸਿੱਖੀ ਤੌਰ 'ਤੇ ਮੇਰੀ ਬਹੁਤ ਜ਼ਿਆਦਾ ਬਦਨਾਮੀ ਕੀਤੀ ਹੈ ਇਸ ਬੰਦਿਆਂ ਨੇ। ਸੋ ਇਹਨਾਂ ਬੰਦਿਆਂ ਨੂੰ ਜੋ ਵੀ ਵੀਡੀਓ ਪਾਉਣ ਵਾਲਾ ਹੈ ਇਹਨੂੰ ਸਜ਼ਾ ਦਿੱਤੀ ਜਾਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ। ਕੁੱਟਮਾਰ ਦੇ ਨਿਸ਼ਾਨ 6 ਦਿਨਾਂ ਤੋਂ ਬਾਅਦ ਵੀ ਸਾਫ਼ ਦਿਖਾਈ ਦੇ ਰਹੇ ਨੇ। ਆਪਣੇ ਪਤੀ ਨਾਲ ਹੋਏ ਅਤਿਆਚਾਰ ਲਈ ਪੀੜਤ ਰਸ਼ਵਿੰਦਰ ਸਿੰਘ ਦੀ ਪਤਨੀ ਪਰਮਜੀਤ ਕੌਰ ਨੇ ਇਨਸਾਫ ਦੀ ਮੰਗ ਕੀਤੀ ਹੈ। ਕੀ ਤਾਂ ਦੇਖ ਕੇ ਵੈਸੇ ਹੀ ਕਨਫਿਊਜ਼ ਹੋ ਗਏ ਵੀ ਕੀ ਹੋ ਗਿਆ, ਵੀ ਕੀ ਗੱਲ ਹੋ ਗਈ। ਤਾਂ ਉਹਨਾਂ ਨੂੰ ਕਹਿੰਦੇ ਵੀ ਜਿਹੜਾ ਅੰਦਰ ਅਸੀਂ ਦਰਵਾਜ਼ਾ ਖੋਲ੍ਹਿਆ ਸੀਗਾ ਵੀ ਦੇਖੋ ਵੀ ਕੀ ਆ, ਤਾਂ ਜਦੋਂ ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸੱਚਮੁੱਚ ਉੱਥੇ ਗੇਟ ਦੇ ਕੋਲ ਵੀ ਪੇਟੀਆਂ ਪਈਆਂ ਸੀ ਦਾਰੂ ਦੀਆਂ ਜੀ।
ਉਸ ਤੋਂ ਬਾਅਦ ਇਹਨਾਂ ਨਾਲ ਧੱਕਾ ਮੁੱਕੀ ਕਰਨ ਲੱਗ ਗਏ। ਅਸੀਂ ਬਹੁਤ ਆਪਣੇ ਜਾਣੇ ਕਿਹਾ ਵੀ ਤੁਸੀਂ ਵੀ ਗੱਲ ਤਾਂ ਸਾਨੂੰ ਸੁਣੋ, ਵੀ ਸਾਨੂੰ ਬੋਲਣ ਦਾ ਤਾਂ ਮੌਕਾ ਦਿਓ। ਸਾਨੂੰ ਅੰਦਰ ਵੜਤਾ ਜੀ ਉਹਨਾਂ ਨੇ, ਮਤਲਬ ਮੈਂ ਸੀ, ਮੇਰੇ ਬੱਚੇ ਸੀ, ਸਾਨੂੰ ਅੰਦਰ ਪਹਿਲਾਂ ਪੰਜ ਚਾਰ ਜਾਣੇ ਅੰਦਰ ਆ ਗਏ। ਅੰਦਰ ਆ ਕੇ ਉਹਨੇ ਸਾਰੀ ਤਲਾਸ਼ੀ ਕੀਤੀ, ਬਦਤਮੀਜ਼ੀ ਕੀਤੀ। ਅਸੀਂ ਕਿਹਾ ਵੀ ਵੀਰ ਜੀ ਤੁਸੀਂ ਦੇਖੋ ਵੀ ਅੰਦਰ ਕੁਛ ਨਹੀਂ ਹੈ, ਫਿਰ ਵੀ ਗਲਤ ਤਰੀਕੇ ਨਾਲ ਪੇਸ਼ ਆਏ। ਤੇ ਉਸ ਤੋਂ ਬਾਅਦ ਸਾਨੂੰ ਅੰਦਰ, ਚਲੋ ਅਸੀਂ, ਮੈਂ ਫੇਰ ਦੁਬਾਰੇ ਮੇਰੇ ਘਰ ਵਾਲੇ ਨੂੰ ਜ਼ਬਰਦਸਤੀ ਹੱਥ ਦੇ ਵਿੱਚ ਬੋਤਲ ਫੜਾ ਰਹੇ ਸੀ ਦਾਰੂ ਦੀ, ਮੈਂ ਫੇਰ ਬਾਹਰ ਗਈ ਹਾਂ। ਔਰ ਮੈਂ ਕਿਹਾ ਵੀਰ ਜੀ ਵੀ ਦੇਖੋ ਤੁਸੀਂ ਇਹ ਗਲਤ ਕੰਮ ਨਾ ਕਰੋ, ਵੀ ਇਹਨਾਂ ਦਾ ਅਮਰ ਛਕਿਆ ਹੋਇਆ, ਵੀ ਇਹਨਾਂ ਦਾ ਹਜੇ ਤੱਕ ਵੀ ਕਿਹੜਾ ਇਲਜ਼ਾਮ ਵੀ ਇਹਨਾਂ ਦਾ ਸਾਬਿਤ ਹੋਇਆ ਵੀ ਤੁਸੀਂ ਇੰਨਾ ਉਹ ਨਾ ਕਰੋ, ਧੱਕਾ ਨਾ ਕਰੋ। ਮੈਨੂੰ ਉਹਨਾਂ ਨੇ ਕਿਹਾ ਤੁਹਾਨੂੰ ਵੀ ਬੋਲਣ ਦਾ ਮੌਕਾ ਦੇਵਾਂਗੇ, ਤੁਸੀਂ ਅੰਦਰ ਜਾਓ। ਫਿਰ ਮੈਂ ਅੰਦਰ, ਉਹਨਾਂ ਨੇ ਮੈਨੂੰ ਧੱਕੇ ਨਾਲ ਤਿੰਨ ਚਾਰ ਜਣਿਆਂ ਨੇ ਅੰਦਰ ਭੇਜ ਕੇ ਦਰਵਾਜ਼ਾ ਬੰਦ ਕਰਤਾ ਬਾਹਰੋਂ ਜੀ। ਉਦੋਂ ਬਾਅਦ ਮੈਂ ਫਿਰ ਦਰਵਾਜ਼ਾ ਖੜਕਾ ਕੇ ਮੈਂ ਫਿਰ ਦੁਬਾਰੇ ਬਾਹਰ ਆਈ ਵੀਰ ਜੀ ਤੁਸੀਂ ਸਾਡੀ ਗੱਲ ਸੁਣੋ, ਪਰ ਉਹਨਾਂ ਨੇ ਕੁਛ ਨਹੀਂ ਸੁਣਿਆ। ਇਹਨਾਂ ਦੇ ਮਤਲਬ ਮਾਰ ਕੁੱਟ ਕਰਕੇ ਇਹਨਾਂ ਨੂੰ ਜ਼ਬਰਦਸਤੀ ਬੋਤਲ ਹੱਥ ਸਿਦਾਰੂ ਦੀ ਫੜਾਈ ਗਈ ਤੇ ਵੀਡੀਓ ਬਣਾਈ ਗਈ, ਨਾਲੇ ਫੋਟੋਆਂ ਲਈਆਂ ਗਈਆਂ ਜੀ। ਬਸ ਮੇਰੀ ਇਹੀ ਅਰਦਾਸ ਆ ਜੀ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਸਾਡੀ ਸਿੱਖੀ ਪ੍ਰਤੀ ਉਹਨਾਂ ਨੇ ਸਾਡਾ ਮਜ਼ਾਕ ਉਡਾਇਆ। ਹੁਣ ਇਹ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਧਿਆਨ ਵਿੱਚ ਲਿਆਂਦਾ ਗਿਆ। ਇਸ ਸਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਨਿਰਪੱਖ ਜਾਂਚ ਕਰਨ ਦਾ ਭਰੋਸਾ ਦਿੱਤਾ। ਗੱਲ ਅਸੀਂ ਉਹਦੀ ਇਨਕੁਆਇਰੀ ਕਰਾ ਲੈਣੇ ਪੂਰੀ, ਸਾਡੇ ਸਾਨੂੰ ਤੁਸੀਂ ਭੇਜ ਦੇਣਾ, ਸਾਨੂੰ ਲਿਖ ਕੇ ਭੇਜ ਦੇਣਾ, ਇਹ ਵੀ ਦੇਖ ਲੈਣਾ, ਵੀਡੀਓ ਭੇਜ ਦਿਓ ਜਾਂ ਲਿਖ ਕੇ ਭੇਜ ਦਿਓ, ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ। ਅੰਮ੍ਰਿਤਧਾਰੀ ਗੁਰਸਿੱਖ ਨਾਲ ਹੋਈ ਇਸ ਘਟਨਾ ਦਾ ਸੱਚ ਸਮੇਂ ਨਾਲ ਸਾਹਮਣੇ ਆਏਗਾ, ਪਰ ਜੇਕਰ ਇਸ ਵੀ ਸ਼ਰਾਬ ਦੇ ਠੇਕੇਦਾਰਾਂ ਦੀ ਧੱਕੇਸ਼ਾਹੀ ਤੇ ਗੰਦੀ ਕਰਤੂਤ ਸਾਹਮਣੇ ਆਉਂਦੀ ਹੈ ਤਾਂ ਇਹਨਾਂ ਨੂੰ ਸਬਕ ਸਿਖਾਉਣਾ ਕਾਨੂੰਨ ਦਾ ਕੰਮ ਹੈ, ਤਾਂ ਜੋ ਫਿਰ ਤੋਂ ਕਿਸੇ ਅੰਮ੍ਰਿਤਧਾਰੀ ਨਾਲ ਅਜਿਹੀ ਘਟਨਾ ਨਾ ਵਾਪਰੇ।